ਮੌਜੂ ਜੱਟ ਦਾ ਲਾਡਲਾ ਨੌ ਤੀਦੋ ਵਿੱਚ ਤਖਤ ਹਜ਼ਾਰੇ ਦੇ ਵਸਦਾ ਸੀ ਮੂੰਹੋਂ ਝੜਨ ਗੋਲਾਬ ਦੇ ਫੁੱਲ ਤਾਜ਼ੇ ਜਦੋਂ ਸੋਹਣਾ ਖੁੱਲ ਕੇ ਹੱਸਦਾ ਸੀ ਨੈਣਾ ਹੀਰ ਦਾ ਖਾਬ ਜਿਵਾ ਕੀਤਾ ਪੇਦ ਕਿਸੇ ਨੂੰ ਮੂਰਨਾ ਦੱਸਦਾ ਸੀ ਦੇਨ ਰਾਤ ਮਹਿਬੂਬ ਦੇ ਵੇਖਣੇ ਨੂੰ ਪਿਆ ਮੁਕਬਲੇ ਵਾਂਗ ਤਰਸਦਾ ਸੀ ਤਕਦੀਰ ਸੇਤੀ ਮੌਜੂ ਫੌਤ ਹੋਇਆ ਬਾਕੀ ਰਹਿ ਰੰਜੇਟੇ ਦੇ ਸੱਤ ਭਾਈ ਮਿਲ ਕੇ ਆਪਣੇ ਬਾਪ ਦਾ ਵੰਡਣੇ ਨੂੰ ਪੈਂਚ ਸੱਦ ਕੇ ਭਾਈਆਂ ਨੇ ਕਛ ਪਾਈ ਜਿੱਥੇ ਦੱਬ ਸਾਰਾ ਕੜਾ ਮੱਲਿਆ ਸੀ ਸੋਈ ਜ਼ਮੀਰ ਰੰਜੇ ਟੇਦੀ ਵੰਡਿਆਈ ਪਰਵਾਕੀ ਮੁਕਬੁਲਾ ਆਸ਼ਕਾ ਨੂੰ ਜਿਨ੍ਹਾਂ ਰੱਬ ਦੇ ਨਾਲ ਪਰीत ਲਾਈ ਦਰਦਮੰਦ ਗਰੀਬ ਆ ਤੇਰਾ ਰਾਂਝਾ ਮੋਇਆਂ ਮਾਪਿਆਂ ਦਿੱਤੀ ਸੁਹਾਰ ਧੰਮਾ ਕਦੇ ਕਾ ਮਨੋ ਹੱਥ ਨਾ ਲਾਇਆ ਸੀ ਇੱਕ ਵਾਰੀ ਘੀ ਘੇਰਿਆ ਆਣ ਕੰਮਾ ਪਰੇਸ਼ਾਨ 게 ਨਾਲ ਹੈਰਾਨ ਹੋਇਆ ਰੋ ਰੋ ਆਖਦਾਏ ਮੈਂ ਨਿੱਜ ਜੰਮਾ ਜਦੋਂ ਆਦਮੀ ਨੂੰ ਦੁੱਖ ਲੱਗਦੇ ਨੇ ਤਦ ਆਉਂਦੀ ਮੁਕਬਲਾ ਯਾਦ ਅੰਮਾ ਇੱਕ ਰੋਜ਼ ਰਾਂਗੇ ਹੱਥ ਲਈ ਕਹੀ ਬੂਟੇ ਮਾਰਨੇ ਨੂੰ ਜੂਹੇ ਚੱਲਿਆ ਏ ਬੂਟੀ ਮਾਰਦੇ ਦੇ ਹੱਥੀ ਪਏ ਛਾਲੇ ਬੰਦ ਬੰਦਰ ਜੇਟੇ ਦਾ ਹੱਲ ਆਏ ਬੁਰੇ ਹਾਲ ਹੋ ਕੇ ਵਿੱਚ ਪਿਆ ਝੱਲਾਂ ਨੈਣ ਰੋਂਦਿਆਂ ਨੀਰ ਨਾ ਠੱਲਿਆ ਏ ਸੋਖਿਆਰਿਆਂ ਨੂੰ ਰੱਬ ਦੁੱਖ ਪਾਏ ਜਿਉ ਮੁਕਬਲੇ ਦਾ ਥਰ ਥੱਲਿਆ ਆਏ ਪਰ ਜਾਨਾਂ ਲਿਆਆਂ ਸ਼ਾਵੀਲੇ ਪਤ ਰਾਂਝਣੇ ਗਰਭ ਗਹੇਲੜੇ ਨੂੰ ਬੇਲੇ ਵਿੱਚ ਟੁੰਨਿੰਦੀਆਂ ਫਿਰਦੀਆਂ ਨੇ ਮੇਰ ਮੱਤੀਆਂ ਅੰਗਸ ਹੇਲੜੇ ਨੂੰ ਰਾਂਝਾ ਕੇਦਰੇ ਨਾજરਨਾ ਆਇਓ ਨੇ ਟੂੰਡ ਭਾਲ ਰਈਆਂ ਲਬੇਲੜੇ ਨੂੰ ਜਦੋਂ ਮੁਖਬਲੇ ਨੂੰ ਘਰੋਂ ਕੱਲਿਆ ਨੇ ਪਛੋ ਤਾਂਦਿਆਂ ਨੇ ਉਸ ਵੇਲੜੇ ਨੂੰ ਰਾਂਝਾ ਮੁੜਦਿਆਂ ਨੂੰ ਨਜ਼ਰ ਆਇਓ ਨੇ ਇੱਕ ਝਾੜੀ ਦੇ ਮੁੱਢ ਬੇਹਾਲ ਪਿਆ ਪੈਰਨ ਅਪਕੇ ਆਣ ਜਗਾਇਓ ਨੇ ਰਾਂਝੇ ਉੱਠ ਕੇ ਰੱਬ ਦਾ ਨਾਮ ਲਿਆ ਰਾਂਝਾ ਹਾਲਤਿ ਬਹੁਤ ਬੇਹਾਲ ਹੋਇਆ ਪਰ ਜਾਨਿਆਂ ਦੇ ਮਨ ਪਈ ਦਇਆ ਹਾਏ ਹਾਏ ਮੁਠੀ ਕਾਰ ਪੁਸ਼ਨੀਆ ਨੇ ਤੇਰੇ ਬਾਬ ਕੀ ਮੁਕਬਲਾ ਵਰਤ ਗਿਆ